ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਮੈਂ ਗੁਰਦੀਪ ਸਿੰਘ ਤੁਹਾਡੀ ਹੈਲਥ ਸੰਬੰਧੀ ਇੱਕ ਪ੍ਰੋਡਕਟ ਲੈ ਕੇ ਆਇਆ ਹਾਂ, ਜਿਹੜਾ ਕਿ ਐਕੁਆਲੈਬ ਕੰਪਨੀ ਨੇ ਤਿਆਰ ਕੀਤਾ ਹੈ। ਇਸ ਸਿਰਫ ਸੁੱਕੀ ਖਾਂਸੀ, ਗਲੇ 'ਚ ਖਰਾਸ਼ ਹੋਵੇ ਉਸ ਨੂੰ ਠੀਕ ਕਰਨ ਵਿੱਚ ਲਾਭਦਾਇਕ ਹੈ। ਇਸ ਸਿਰਫ ਦਾ ਨਾਮ AQ ਡਰਾਈ DX ਸਿਰਫ ਰੱਖਿਆ ਗਿਆ ਹੈ। ਇਸ ਸਿਰਫ ਵਿੱਚ 2 ਸਾਲਟ ਦਿੱਤੇ ਹੋਏ ਹਨ, ਕਲੋਰੋਫੇਨਰਾਮਿਨ 4 mg ਦਿੱਤਾ ਹੋਇਆ ਹੈ ਅਤੇ ਡੈਸਟੋਮਥੋਰਫੇਨ ਹਾਈਡਰੋਕਲੋਰਾਈਡ 10 mg ਦਿੱਤਾ ਗਿਆ ਹੈ। ਇਹ ਸਿਰਫ ਦੀ ਵਰਤੋਂ ਜਿਹੜੇ ਲੋਕ ਵੱਡੇ ਜਾਂ ਅਡਲਟ ਹਨ ਉਹ ਇਸ ਸਿਰਫ ਨੂੰ ਦਿਨ 'ਚ ਇੱਕ ਚਮਚ 3 ਵਾਰ ਲੈ ਸਕਦੇ ਹਨ ਅਤੇ 3 ਤੋਂ 6 ਸਾਲ ਤੱਕ ਦੇ ਬੱਚੇ ਇਸ ਸਿਰਫ ਨੂੰ ਦਿਨ 'ਚ ਅੱਧਾ ਚਮਚਾ 3 ਵਾਰ ਲੈ ਸਕਦੇ ਹਨ। ਇਸ ਸਿਰਫ ਨੂੰ ਮਾਰਕੀਟ ਵਿੱਚ ਵੀ ਅਵੇਲੇਬਲ ਕੀਤਾ ਗਿਆ ਹੈ। ਤੁਸੀਂ ਇਸ ਸਿਰਫ ਨੂੰ ਮਾਰਕੀਟ 'ਚੋਂ ਵੀ ਖਰੀਦ ਸਕਦੇ ਹੋ। ਜੇ ਕੋਈ ਮੇਰੇ ਤੋਂ ਇਸ ਸਿਰਫ ਨੂੰ ਖਰੀਦਣਾ ਚਾਹੁੰਦਾ ਹੈ ਉਹ ਮੇਰੀ ਵੀਡੀਓ ਦੇ ਵਿੱਚ ਦਿੱਤਾ ਗਿਆ ਮੋਬਾਈਲ ਨੰਬਰ 'ਤੇ ਕੰਟੈਕਟ ਕਰ ਸਕਦਾ ਹੈ। ਜੇ ਮੇਰੀ ਵੀਡੀਓ ਚੰਗੀ ਲੱਗੇ ਤਾਂ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਅਤੇ ਵੀਡੀਓ ਨੂੰ ਲਾਈਕ ਕਰ ਦੇਣਾ ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਜਲਦ ਮਿਲ ਸਕੇ।